19ਵਾਂ ਓਵਰ ਬਾਰਬਾਡੋਸ T20 ਵਰਲਡ ਕੱਪ ਦਾ ਫਾਈਨਲ। ਸਾਊਥ ਅਫਰੀਕਾ ਨੂੰ ਚਾਹੀਦੇ ਸੀ 20 ਰਨ 12 ਬਾਲਾਂ ਤੇ ਬਾਲ ਕਿਸ ਨੂੰ ਮਿਲੀ ਸੀ? ਅਰਸ਼ਦੀਪ ਸਿੰਘ ਨੂੰ। ਡਾਟ ਸਿਰਫ 4 ਰਨ 0 ਬਾਉਂਡਰੀ। ਉਹ ਹੱਥ ਜਿਨ੍ਹਾਂ ਦੇ ਵਿੱਚੋਂ 21 ਮਹੀਨੇ ਪਹਿਲਾਂ ਇੱਕ ਕੈਚ ਖਿਸਕ ਗਿਆ ਸੀ, ਹੁਣ ਉਹ ਕੰਮ ਨਹੀਂ ਸੀ ਰਹੇ। ਇਹ ਕਹਾਣੀ ਹੈ ਉਸ ਰਾਤ ਦੀ ਜਦੋਂ ਪੂਰੇ ਦੇਸ਼ ਨੇ ਇਸ ਚੈਂਪੀਅਨ ਨੂੰ ਖਾਲਿਸਤਾਨ ਕਹਿ ਦਿੱਤਾ ਸੀ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਇੱਕ ਕੈਚ ਡ੍ਰੌਪ ਤੋਂ ਵਰਲਡ ਕੱਪ ਚੈਂਪੀਅਨ ਤੱਕ ਅਰਸ਼ਦੀਪ ਸਿੰਘ ਦੀ ਪੂਰੀ ਕਹਾਣੀ ਤੇ ਐਂਡ ਤੇ ਜੋ ਫੈਕਟ ਦੱਸਾਂਗਾ ਨਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਪੱਕਾ ਵਾਅਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਆਲਮਦੀਪ। ਆਓ ਸ਼ੁਰੂ ਕਰਦੇ ਹਾਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਖਰੜ ਤੋਂ। ਮੋਹਾਲੀ ਦੇ ਕੋਲ ਇੱਕ ਛੋਟਾ ਜਿਹਾ ਸ਼ਹਿਰ ਪੰਜਾਬ ਦੇ ਵਿੱਚ। ਇੱਥੇ ਇੱਕ ਪਰਿਵਾਰ ਰਹਿੰਦਾ ਸੀ। ਪਿਓ ਦਾ ਨਾਮ ਦਰਸ਼ਨ ਸਿੰਘ, CISF ਇੰਸਪੈਕਟਰ, 25 ਸਾਲ ਦੀ ਨੌਕਰੀ, ਤੇ ਮਾਂ ਬਲਜੀਤ ਕੌਰ ਜੀ, ਜਿਨ੍ਹਾਂ ਨੇ ਕੁਝ ਐਸਾ ਕੀਤਾ ਕਿ ਤੁਸੀਂ ਸੁਣੋਗੇ ਤਾਂ ਬਿਲੀਵ ਨਹੀਂ ਕਰੋਗੇ। ਹਰ ਰੋਜ਼ ਬੇਨਾਗਾ ਬਲਜੀਤ ਕੌਰ ਜੀ 13 ਕਿਲੋਮੀਟਰ ਸਾਈਕਲ ਚਲਾਉਂਦੇ ਸੀ। ਪਤਾ ਕਿਉਂ? ਖਰੜ ਤੋਂ ਚੰਡੀਗੜ੍ਹ ਆਪਣੇ ਚੈਂਪੀਅਨ ਮੁੰਡੇ ਨੂੰ ਕ੍ਰਿਕਟ ਦੀ ਪ੍ਰੈਕਟਿਸ ਤੇ ਲੈ ਕੇ ਜਾਣ ਦੇ ਲਈ। ਤੇ ਜਦੋਂ ਤੱਕ ਪ੍ਰੈਕਟਿਸ ਹੁੰਦੀ ਉਹ ਉੱਥੇ ਬੈਠੇ ਰਹਿੰਦੇ ਤੇ ਇੱਕ ਬਾਲ ਨੂੰ ਦੇਖਦੇ ਤੇ ਫਿਰ 13 ਕਿਲੋਮੀਟਰ ਵਾਪਸ, ਰੋਜ਼ ਸਾਲ ਦਰ ਸਾਲ। ਕੋਚ ਜਸਵੰਤ ਰਾਏ ਨੇ ਜਦੋਂ ਪਹਿਲੀ ਵਾਰ ਅਰਸ਼ਦੀਪ ਸਿੰਘ ਨੂੰ ਦੇਖਿਆ ਨਾ, ਤਾਂ ਉਹਨਾਂ ਨੇ ਪਤਾ ਕੀ ਕਿਹਾ ਕਿ ਮੈਂ ਜਦੋਂ ਇਹਦੀ ਇਨ ਸਵਿੰਗ ਨੂੰ ਦੇਖਿਆ ਨਾ, ਤਾਂ ਸੋਚਿਆ ਕਿ ਇਹ ਮੁੰਡਾ ਪੱਕਾ ਦੂਰ ਜਾਵੇਗਾ। ਪਰ ਅਰਸ਼ਦੀਪ ਦੇ ਫਾਦਰ ਨੂੰ ਯਕੀਨ ਨਹੀਂ ਸੀ। ਉਸਦੇ ਪਿਤਾ ਜੀ ਚਾਹੁੰਦੇ ਸਨ ਕਿ ਅਰਸ਼ਦੀਪ ਕੈਨੇਡਾ ਚਲਾ ਜਾਵੇ, ਕਿਉਂਕਿ ਉਹਨਾਂ ਦਾ ਵੱਡਾ ਭਰਾ ਆਕਾਸ਼ਦੀਪ ਉੱਥੇ ਸੀ, ਪੜ੍ਹਾਈ ਕਰਕੇ ਸੈਟਲ ਹੋ ਚੁੱਕਾ ਸੀ। ਅਰਸ਼ਦੀਪ ਨੇ ਕਿਹਾ, ਪਾਪਾ ਮੈਨੂੰ 1 ਸਾਲ ਤਾਂ ਦਿਓ, 1 ਸਾਲ। ਉਸੇ ਸਾਲ ਪੰਜਾਬ ਦੀ ਅੰਡਰ 19 ਟੀਮ ਵਿੱਚ ਡੀਪੀ ਆਜ਼ਾਦ ਟਰਾਫੀ 19 ਵਿਕਟਾਂ ਲਈਆਂ। 2018 ਅੰਡਰ 19 ਵਰਲਡ ਕੱਪ ਰਾਹੁਲ ਡਰਾਵਿਡ ਦੀ ਕੋਚਿੰਗ ਹੇਠ ਇੰਡੀਆ ਨੇ ਜਿੱਤਿਆ। ਅਰਸ਼ਦੀਪ ਉਸ ਸਕੁਐਡ ਦੇ ਵਿੱਚ ਸੀ। IPL ਵਿੱਚ ਕਿੰਗਸ 11 ਪੰਜਾਬ ਨੇ ਇਹਨਾਂ ਨੂੰ ਖਰੀਦਿਆ। ਬੇਸ ਪ੍ਰਾਈਸ ਸੀ 20 ਲੱਖ ਰੁਪਏ ਦਾ। ਸੋਚੋ, 20 ਲੱਖ। ਯਾਦ ਰੱਖੋ, ਇਹ ਨੰਬਰ ਬਾਅਦ ਵਿੱਚ ਕੰਮ ਆਵੇਗਾ। ਜੁਲਾਈ 2022 T20 ਇੰਟਰਨੈਸ਼ਨਲ ਡੈਬਿਊ ਇੰਗਲੈਂਡ ਦੇ ਖਿਲਾਫ ਪਹਿਲੇ ਓਵਰ ਵਿੱਚ ਮੇਡਨ ਓਵਰ ਕੱਢਿਆ। ਸਿਰਫ ਤੀਜੀ ਵਾਰੀ ਹੀ ਕਿਸੇ ਇੰਡੀਅਨ ਨੇ ਡੈਬਿਊ ਤੇ ਇਹ ਕੀਤਾ ਸੀ। ਫਿਰ ਵੈਸਟ ਇੰਡੀਜ਼ ਖਿਲਾਫ 7 ਵਿਕਟਾਂ, ਪਲੇਅਰ ਆਫ ਦਾ ਸੀਰੀਜ਼। ਦੁਨੀਆ ਪਤਾ ਕੀ ਕਹਿ ਰਹੀ ਸੀ ਕਿ ਅਰਸ਼ਦੀਪ ਸਿੰਘ ਅਗਲਾ ਵੱਡਾ ਸਟਾਰ ਹੈ। ਪਰ ਦੋਸਤੋ, ਅਗਲੇ ਹੀ ਮਹੀਨੇ ਉਹ ਸਭ ਕੁਝ ਖਰਾਬ ਹੋਣ ਲੱਗ ਪਿਆ। ਤੇ ਉਹ ਪਤਾ ਕਿਉਂ ਖਰਾਬ ਹੋਇਆ? ਆਇਡੈਂਟੀਟੀ ਦੇ ਕਰਕੇ, ਕ੍ਰਿਕਟ ਦੇ ਕਰਕੇ ਨਹੀਂ। 4 ਸਤੰਬਰ 2022 ਦੁਬਈ, ਇੰਡੀਆ ਵਰਸਸ ਪਾਕਿਸਤਾਨ ਏਸ਼ੀਆ ਕੱਪ ਸੁਪਰ 4 ਸਟੇਜ। ਇੰਡੀਆ ਨੇ ਬਣਾਏ 181 ਰਨਸ, ਵਿਰਾਟ ਕੋਹਲੀ ਨੇ 60 ਬਣਾਏ। ਪਾਕਿਸਤਾਨ ਚੇਜ਼ ਕਰ ਰਿਹਾ ਸੀ। ਮੈਚ ਬਹੁਤ ਹੀ ਫਸਿਆ ਹੋਇਆ ਸੀ। 18ਵਾਂ ਓਵਰ ਰਵੀ ਬਿਸ਼ਨੋਈ ਬੋਲਿੰਗ ਕਰ ਰਿਹਾ ਸੀ। ਬੈਟਸਮੈਨ ਆਸਿਫ ਅਲੀ ਨਵਾਂ ਆਇਆ ਸੀ। ਟੌਪ ਐਜ ਨਿਕਲਿਆ ਸ਼ਾਟ ਥਰਡ ਮੈਨ ਤੇ ਅਰਸ਼ਦੀਪ ਸਿੰਘ ਉੱਥੇ ਹੀ ਖੜਾ ਸੀ। ਕੈਚ ਆਇਆ ਸਿੱਧਾ ਸਾਫ਼ ਸਿਟਰ ਤੇ ਹੱਥ ਵਿੱਚੋਂ ਨਿਕਲ ਗਿਆ। ਆਸਿਫ ਅਲੀ ਨੇ 16 ਰਨ ਬਣਾਏ 8 ਬਾਲਾਂ ਦੇ ਵਿੱਚ। ਭੁਵਨੇਸ਼ਵਰ ਦਾ 19ਵਾਂ ਓਵਰ 19 ਰਨ, ਛੱਕਾ ਚੌਕਾ। ਇੰਡੀਆ ਹਾਰ ਗਿਆ 5 ਵਿਕਟਾਂ ਦੇ ਨਾਲ। ਪਰ ਵੀਰੇ, ਮੈਚ ਦੀ ਨਾ ਹਾਰ ਦੀ ਸਭ ਤੋਂ ਬੁਰੀ ਚੀਜ਼ ਇਹ ਨਹੀਂ ਸੀ ਕਿ ਇੰਡੀਆ ਮੈਚ ਹਾਰਿਆ ਸੀ। ਸਭ ਤੋਂ ਬੁਰੀ ਚੀਜ਼ ਸ਼ੁਰੂ ਹੋਈ ਉਸ ਰਾਤ। ਮੈਚ ਦੇ ਬਾਅਦ, ਰਾਤ ਦੇ 11 ਵਜੇ ਤੋਂ ਬਾਅਦ ਖਾਲਿਸਤਾਨੀ ਟਵਿੱਟਰ ਤੇ ਟ੍ਰੈਂਡ ਕਰਨ ਲੱਗ ਪਿਆ ਵਰਲਡ। ਇੱਕ ਕ੍ਰਿਕਟਰ ਜਿਸ ਨੇ ਕੈਚ ਛੱਡਿਆ ਉਸ ਨੂੰ ਗੱਦਾਰ ਕਹਿਣ ਲੱਗ ਪਏ। ਪਾਕਿਸਤਾਨੀ ਏਜੰਟ ਕਿਹਾ ਗਿਆ, ISI ਏਜੰਟ ਕਿਹਾ ਗਿਆ। ਕਿਸੇ ਨੇ ਤੇ ਉਹਨਾਂ ਦਾ ਵਿਕੀਪੀਡੀਆ ਪੇਜ ਬਦਲ ਕੇ ਅਰਸ਼ਦੀਪ ਸਿੰਘ ਦਾ ਨਾਮ ਬਦਲ ਕੇ ਮੇਜਰ ਅਰਸ਼ਦੀਪ ਸਿੰਘ ਬਾਜਵਾ ਕਰ ਦਿੱਤਾ। DFRAC ਦੀ ਇਨਵੈਸਟੀਗੇਸ਼ਨ ਹੋਈ। IP ਐਡਰੈਸ ਟ੍ਰੇਸ ਹੋਇਆ ਪਾਕਿਸਤਾਨ ਟੈਲੀਕਾਮ ਦਾ। 20,000 ਤੋਂ ਵੱਧ ਅਕਾਊਂਟਸ ਨੇ ਟ੍ਰੋਲਿੰਗ ਵਿੱਚ ਹਿੱਸਾ ਲਿਆ। 100 ਤੋਂ ਵੱਧ ਅਕਾਊਂਟਸ ਨਾ ਸਿਰਫ 5 ਸਤੰਬਰ ਨੂੰ ਹੀ ਬਣਾਏ ਗਏ, ਸਿਰਫ ਟ੍ਰੋਲਿੰਗ ਦੇ ਲਈ। ਗੱਲ ਇੰਨੀ ਵੱਡੀ ਹੋ ਗਈ ਕਿ ਇੰਡੀਆ ਦੀ IT ਮਿਨਿਸਟਰੀ ਨੇ ਵਿਕੀਪੀਡੀਆ ਦੇ ਐਗਜ਼ੈਕਟਿਵਸ ਨੂੰ ਸਮਨ ਕੀਤਾ। ਮਿਨਿਸਟਰ ਰਾਜੀਵ ਚੰਦਰ ਸ਼ੇਖਰ ਨੇ ਕਿਹਾ ਕਿ ਇਹ ਨਹੀਂ ਚੱਲੇਗਾ। ਪਰ ਦੋਸਤੋ, ਸਭ ਤੋਂ ਵੱਡਾ ਦਰਦ ਪਤਾ ਕਿੱਥੇ ਹੋ ਰਿਹਾ ਸੀ? ਖਰੜ ਦੇ ਵਿੱਚ। ਐਜ਼ ਅ ਪੇਰੈਂਟ ਕਹਿੰਦੇ ਨੇ, मुझे गेम के अलावा और कुछ नहीं कहना। ये गेम है, पार्ट ऑफ गेम है। जीत हार होती रहती है। जब जीत जाते हैं तो जो कमियां होती हैं वो छुप जाती हैं, जब हार जाते हैं तो वो उजागर हो जाते हैं। ਤੇ ਅਰਸ਼ਦੀਪ ਉਹਨਾਂ ਨੇ ਕੀ ਕਿਹਾ? ਕੁਝ ਨਹੀਂ ਕਿਹਾ। ਅਰਸ਼ਦੀਪ ਨੇ ਕੋਈ ਟਵੀਟ ਨਹੀਂ ਕੀਤਾ, ਕੋਈ ਪ੍ਰੈਸ ਕਾਨਫਰੰਸ ਨਹੀਂ ਦਿੱਤੀ। ਉਹਨੇ ਆਪਣੇ ਪੇਰੈਂਟਸ ਰਾਹੀਂ ਸਿਰਫ ਇੱਕ ਗੱਲ ਕਹੀ, ਮੈਂ ਇਹਨਾਂ ਟਵੀਟਸ ਤੇ ਹੱਸ ਰਿਹਾ ਹਾਂ, ਮੈਂ ਸਿਰਫ ਪੋਜ਼ਿਟਿਵਸ ਹੀ ਲੈਣੇ ਨੇ। ਤੇ ਫਿਰ ਉਹਨੇ ਆਪਣੀ ਗੇਂਦ ਦੇ ਨਾਲ ਜਵਾਬ ਦਿੱਤਾ। ਉਹਨੇ ਆਪਣੇ ਬਾਲ ਨਾਲ ਜਵਾਬ ਦਿੱਤਾ। IPL 2023 17 ਵਿਕਟਾਂ, IPL 2024 19 ਵਿਕਟਾਂ, ਕਰੀਅਰ ਦਾ ਬੈਸਟ ਸੀਜ਼ਨ। ਤੇ ਫਿਰ ਆਇਆ ਜੂਨ 2024 T20 ਵਰਲਡ ਕੱਪ ਵੈਸਟ ਇੰਡੀਜ਼ ਤੇ ਅਮਰੀਕਾ ਦੇ ਵਿੱਚ। ਸੋਚੋ ਯਾਰ, ਇੰਡੀਆ ਦੀ ਆਖਰੀ ICC ਟਰਾਫੀ 2013 ਚੈਂਪੀਅਨਸ ਟਰਾਫੀ 11 ਸਾਲ ਪਹਿਲਾਂ 5 ICC ਫਾਈਨਲਸ ਹਾਰੇ ਨੇ, 4 ਸੈਮੀਫਾਈਨਲ ਵਿੱਚੋਂ ਬਾਹਰ ਹੋਏ, ਹਰ ਵਾਰੀ ਹਾਰਟ ਬ੍ਰੇਕ ਹੋਇਆ। ਪਹਿਲੇ ਮੈਚ ਆਇਰਲੈਂਡ 2 ਵਿਕਟਾਂ ਤੇ ਫਿਰ USA ਦੇ ਖਿਲਾਫ ਇਹ ਨੰਬਰ ਸੁਣੋ, 4 ਓਵਰ 9 ਰਨ 4 ਵਿਕਟਾਂ, ਪਹਿਲੀ ਗੇਂਦ ਤੇ ਪਹਿਲੀ ਵਿਕਟ। ਇੰਡੀਆ ਦੇ ਲਈ T20 ਵਰਲਡ ਕੱਪ ਹਿਸਟਰੀ ਦੇ ਬੈਸਟ ਬੋਲਿੰਗ ਫਿਗਰਸ ਨੇ। ਆਸਟ੍ਰੇਲੀਆ ਖਿਲਾਫ
ਡੇਵਿਡ ਵਾਰਨਰ ਨੂੰ ਪਹਿਲੇ ਓਵਰ ਵਿੱਚ ਹੀ ਆਊਟ ਕੀਤਾ। ਪੂਰੇ ਟੂਰਨਾਮੈਂਟ ਦੇ ਵਿੱਚ 17 ਵਿਕਟਾਂ ਲਈਆਂ, ਜੁਆਇੰਟ ਹਾਈਐਸਟ ਰੈਕੋਰਡ। 29 ਜੂਨ 2024 ਇੰਡੀਆ ਵਰਸਸ ਸਾਊਥ ਅਫਰੀਕਾ ਫਾਈਨਲ, ਦੋਵੇਂ ਟੀਮਾਂ ਅਨਬੀਟਨ। ਇੰਡੀਆ ਨੇ ਪਹਿਲਾਂ ਬੈਟਿੰਗ ਕੀਤੀ, 34 ਤੇ 3 ਆਊਟ ਹੋ ਗਏ ਸੀ। ਫਿਰ ਵਿਰਾਟ ਕੋਹਲੀ 76 ਰਨ, ਉਹਦੀ ਅਖੀਰਲੀ T20 ਇਨਿੰਗਸ ਐਵਰ, ਇੰਡੀਆ ਨੂੰ 176 ਤੇ ਲੈ ਕੇ ਗਿਆ। ਸ਼ੁਰੂ ਵਿੱਚ ਅਰਸ਼ਦੀਪ ਨੇ ਐਡਨ ਮਾਰਕਰੈਮ ਨੂੰ 4 ਤੇ ਹੀ ਆਊਟ ਕਰ ਦਿੱਤਾ ਤੇ ਫਿਰ ਕੁਇੰਟਨ ਡੇ ਕਾਕ ਨੂੰ 39 ਤੇ ਕੈਚ ਕਰਵਾਇਆ। ਪਰ ਫਿਰ ਹੈਨਰਿਚ ਕਲੈਸਨ 27 ਬਾਲਾਂ 52 ਰਨ 5 ਛੱਕੇ, ਯਾਰ ਸਪਿਨਰਸ ਨੂੰ ਪੂਰਾ ਤਬਾਹ ਕਰ ਦਿੱਤਾ ਸੀ ਉਸਨੇ। 15 ਓਵਰਸ ਬਾਅਦ ਸਾਊਥ ਅਫਰੀਕਾ 147 ਤੇ 4, 30 ਚਾਹੀਦੇ ਸੀ 30 ਦੇ ਵਿੱਚ ਤੇ 6 ਵਿਕਟਾਂ ਹੱਥ ਵਿੱਚ ਸੀ ਤੇ ਇੰਡੀਆ ਸਭ ਦੇ ਚਿਹਰੇ ਤੇ ਇੱਕ ਉਦਾਸੀ ਸੀ। ਤੇ ਫਿਰ ਪਤਾ ਕੀ ਹੋਇਆ, 5 ਓਵਰਸ ਹੋਏ ਜਿਨ੍ਹਾਂ ਨੇ ਕ੍ਰਿਕਟ ਦੀ ਹਿਸਟਰੀ ਬਦਲ ਦਿੱਤੀ। ਬਮਰਾ 16ਵਾਂ ਓਵਰ ਸਿਰਫ 4 ਰਨਸ, ਪ੍ਰੈਸ਼ਰ ਨੂੰ ਰੀਸਟੈਬਲਿਸ਼ ਕੀਤਾ। ਪਾਂਡਿਆ ਨੇ 17ਵਾਂ ਓਵਰ ਕੀਤਾ, ਕਲੈਸਨ ਆਊਟ ਹੋ ਗਿਆ, ਕੈਚ ਹੋ ਗਿਆ। ਬਮਰਾ ਵਾਪਸ ਆਇਆ 18ਵੇਂ ਓਵਰ 'ਚ ਸਿਰਫ 2 ਰਨ ਤੇ ਜੈਨਸਨ ਨੂੰ ਬੋਲਡ ਕਰ ਦਿੱਤਾ ਤੇ ਹੁਣ 19ਵੇਂ ਓਵਰ ਵਿੱਚ 20 ਚਾਹੀਦੇ ਸੀ 12 ਬਾਲਾਂ ਦੇ ਵਿੱਚ। ਕੈਪਟਨ ਰੋਹਿਤ ਸ਼ਰਮਾ ਨੇ ਬਾਲ ਦਿੱਤੀ ਅਰਸ਼ਦੀਪ ਸਿੰਘ ਨੂੰ। ਯਾਰ ਸੋਚੋ 2022 ਉਹੀ ਪ੍ਰੈਸ਼ਰ, ਡੈਥ ਓਵਰਸ, ਇੰਡੀਆ ਵਰਸਸ ਪਾਕਿਸਤਾਨ, ਹੱਥ ਕੰਬਰੇ ਸੀ, ਕੈਚ ਛੁੱਟ ਗਿਆ ਸੀ ਤੇ 2024 ਉਹੀ ਪ੍ਰੈਸ਼ਰ, ਡੈਥ ਓਵਰਸ ਤੇ ਵਰਲਡ ਕੱਪ ਫਾਈਨਲ। ਡਾਟ ਡਾਟ 1 ਰਨ 2 ਰਨ 1 ਰਨ ਡਾਟ ਬਾਲ, ਸਿਰਫ 4 ਰਨ 0 ਬਾਉਂਡਰੀ, ਓਵਰ ਖਤਮ। ਮਹਾਰਾਜ ਸਟ੍ਰਾਈਕ ਤੇ ਸੀ। ਅਰਸ਼ਦੀਪ ਨੇ ਮਿਲਰ ਨੂੰ ਸਿਰਫ 2 ਬਾਲਰਸ ਖਿਡਾਈਆਂ, ਮਤਲਬ ਸਟ੍ਰੈਟੇਜੀ, ਆਈਸ ਕੋਲਡ ਐਗਜ਼ੀਕਿਊਸ਼ਨ ਸਟ੍ਰੈਟੇਜੀ। ਉਹਦੇ ਚਿਹਰੇ ਤੇ ਨਾ ਕੋਈ ਡਰ ਨਹੀਂ ਸੀ। ਉਹੀ ਹੱਥ ਜਿਨ੍ਹਾਂ ਵਿੱਚੋਂ 2022 ਵਿੱਚ ਕੈਚ ਖਿਸਕਿਆ ਸੀ ਹੁਣ ਕੰਬ ਨਹੀਂ ਸੀ ਰਹੇ। 20ਵੇਂ ਓਵਰ ਵਿੱਚ ਆਇਆ ਹਾਰਦਿਕ ਪਾਂਡਿਆ, ਡੇਵਿਡ ਮਿਲਰ ਨੇ ਸ਼ਾਟ ਮਾਰਿਆ ਲੌਂਗ ਆਫ ਵਿੱਚ, ਬਾਉਂਡਰੀ ਲੱਗਦੀ ਦਿਖਦੀ ਸੀ। ਸੂਰਿਆ ਕੁਮਾਰ ਯਾਦਵ ਦੌੜਿਆ, ਬਾਉਂਡਰੀ ਤੇ ਜਾ ਕੇ ਕੈਚ ਕੀਤਾ, ਬਾਲ ਹਵਾ ਵਿੱਚ ਸੁੱਟੀ, ਬਾਹਰ ਗਿਆ, ਵਾਪਸ ਅੰਦਰ ਆਇਆ ਤੇ ਕੈਚ ਪੂਰਾ ਕੀਤਾ, ਆਊਟ। ਇੰਡੀਆ ਜਿੱਤ ਗਿਆ 7 ਰਨਸ ਦੇ ਨਾਲ। 11 ਸਾਲ ਦਾ ਇੰਤਜ਼ਾਰ ਖਤਮ ਹੋਇਆ। ਰੋਹਿਤ ਸ਼ਰਮਾ ਰੋ ਰਿਹਾ ਸੀ, ਵਿਰਾਟ ਕੋਹਲੀ ਰੋ ਰਿਹਾ ਸੀ। ਦੋਵਾਂ ਨੂੰ ਕਦੇ ਵੀ ਕਿਸੇ ਨੇ ਰੋਂਦੇ ਨਹੀਂ ਸੀ ਦੇਖਿਆ। ਤੇ ਅਰਸ਼ਦੀਪ ਨੇ ਕੀ ਕੀਤਾ, ਉਹਨੇ ਵਿਰਾਟ ਕੋਹਲੀ ਦੇ ਨਾਲ ਬਾਰਬੇਡੋਸ ਵਿੱਚ ਭੰਗੜਾ ਪਾਇਆ, ਟੁਣਕ ਟੁਣਕ ਤੇ। ਫਿਰ ਆਪਣਾ 골ਡ ਮੈਡਲ ਗਲੇ ਵਿੱਚੋਂ ਲਾਇਆ ਤੇ ਆਪਣੇ ਮਾਂ ਪਿਓ ਦੇ ਗਲੇ ਵਿੱਚ ਪਾਇਆ। ਉਹੀ ਮਾਂ ਜਿਸ ਨੇ 13 ਕਿਲੋਮੀਟਰ ਸਾਈਕਲ ਚਲਾਇਆ, ਉਹਦੇ ਗਲ ਵਿੱਚ ਵਰਲਡ ਕੱਪ ਦਾ ਮੈਡਲ ਪਾਇਆ। ਉਹੀ ਫਾਦਰ ਜਿਸ ਨੇ ਕਿਹਾ ਸੀ ਕਿ ਕੈਨੇਡਾ ਚਲੇ ਜਾ, ਉਹਦੇ ਗਲ ਵਿੱਚ ਵਰਲਡ ਕੱਪ ਦਾ ਮੈਡਲ ਪਾਇਆ। ਕੋਚ ਜਸਵੰਤ ਰਾਏ ਨੇ ਕਿਹਾ ਕਿ ਮੈਂ ਉਹਨੂੰ ਸਾਈਕਲ ਤੇ ਆਉਂਦੇ ਦੇਖਿਆ ਸੀ, ਅੱਜ ਗੱਡੀਆਂ ਦੀ ਲਾਈਨ ਲੱਗੀ ਹੈ। ICC ਨੇ ਅਰਸ਼ਦੀਪ ਨੂੰ 2024 ਦਾ T20 ਇੰਟਰਨੈਸ਼ਨਲ ਕ੍ਰਿਕਟਰ ਆਫ ਦਾ ਈਅਰ ਦਿੱਤਾ। ਪਹਿਲਾ ਬੌਲਰ ਜਿਸ ਨੂੰ ਇਹ ਅਵਾਰਡ ਮਿਲਿਆ ਕਦੇ ਵੀ। ਸਤੰਬਰ 2025 ਪਹਿਲਾ ਇੰਡੀਅਨ ਮੁੰਡਾ ਜਿਸ ਨੇ 100 T20 ਵਿਕਟਸ ਲਈਆਂ। IPL ਪ੍ਰਾਈਸ 20 ਲੱਖ ਤੋਂ 18 ਕਰੋੜ। ਮੈਂ ਕਿਹਾ ਸੀ ਨਾ ਇਹ 20 ਲੱਖ ਯਾਦ ਰੱਖਿਓ। ਦੋਸਤੋ ਅਰਸ਼ਦੀਪ ਦੀ ਕਹਾਣੀ ਦੇ ਵਿੱਚ ਨਾ ਸਭ ਕੁਝ ਹੈ। ਇੱਕ ਮਾਂ ਦੀ 13 ਕਿਲੋਮੀਟਰ ਦੀ ਸਾਈਕਲ ਦੀ ਜਰਨੀ, ਇੱਕ ਪਿਓ ਦਾ ਕੈਨੇਡਾ ਦਾ ਸੁਪਨਾ ਤੇ ਇੱਕ ਕੈਚ ਜੋ ਹੱਥ ਵਿੱਚੋਂ ਖਿਸਕਿਆ, ਇੱਕ ਵਿਕੀਪੀਡੀਆ ਤੇ ਖਾਲਿਸਤਾਨ ਦਾ ਲਫ਼ਜ਼ ਤੇ ਉਹੀ ਹੱਥ ਜਿਨ੍ਹਾਂ ਨੇ ਵਰਲਡ ਕੱਪ ਦੇ ਟਰਾਫੀ ਨੂੰ ਵੀ ਚੁੱਕਿਆ। ਜਿਸ ਮੁੰਡੇ ਨੂੰ 2022 ਵਿੱਚ ਖਾਲਿਸਤਾਨੀ ਕਿਹਾ ਗਿਆ, ਉਹੀ ਮੁੰਡਾ 2024 ਦੇ ਵਿੱਚ ਇੰਡੀਆ ਦਾ ਚੈਂਪੀਅਨ ਬਣਿਆ। ਉਸਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਉਸਨੇ ਗੇਂਦ ਨਾਲ ਜਵਾਬ ਦਿੱਤਾ। ਇੱਕ ਸਵਾਲ 2 ਸੈਕਿੰਡ ਸੋਚੋ ਤੇ ਕਮੈਂਟ ਵਿੱਚ ਦੱਸੋ ਕਿ ਟ੍ਰੋਲਸ ਨੂੰ ਅਰਸ਼ਦੀਪ ਦਾ ਜਵਾਬ ਕਾਫੀ ਸੀ ਜਾਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਅਕਾਊਂਟੇਬਲ ਹੋਣਾ ਚਾਹੀਦਾ ਸੀ। ਸਬਸਕ੍ਰਾਈਬ ਕਰੋ, ਬੈਲ ਬਟਨ ਦਬਾਓ ਤੇ ਸ਼ੇਅਰ ਕਰੋ। ਗੁਰਾਲਮ ਟਾਕਸ ਤੇ ਅਸੀਂ ਉਹ ਕਹਾਣੀਆਂ ਲਿਆਉਂਦੇ ਹਾਂ ਜੋ ਤੁਹਾਨੂੰ ਕੋਈ ਨਹੀਂ ਦੱਸਦਾ। ਅਗਲੀ ਵਾਰ ਫੇਰ ਮਿਲਾਂਗੇ ਇੱਕ ਹੋਰ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।